प्रशादा छकते ने मत्था टेकया चले गए, पर इतिहास तो बहुत घट बंदे जाणू सीगे। असी शुरुआत की भी चलो जी अपनी पनीरी है, छोटे बच्चे ने जोड़ा अपना यूथ है उन्हों इतिहास बारे इतिहास न जाणू करवाया जाए, तो फिर असी इतने यह गुरु ज्ञान लंगर शुरू किया। अज जित दे निशान हैगे आ जी, ये गेम बनाई हुई है जिवें अच्छा। बच्चे डोट्स है, इहदा मीनिंग ये हैगा इस गेम का मैटर है भी देखो अजकल जिहड़े बच्चे ने वो खेडां वाल ज़्यादा अट्रैक्ट है, क्यों ना आपां खेडां दे विच ही ज्ञान नूं ऐड कर दिता जावे। सिख कौम च शस्त्रां दी बहुत महानता है, बहुत महत्ता है, तो इस शस्त्रां बारे भी असीं बच्चियां नूं नाल दी नाल जानकारी दे रहे हैं। जिवें ना ऊड़ा आपां ऊंट पढ़ रहे हैं जी हर वारी, ठीक है ना जी, ऊड़ा ऊंट पढ़ रहे हैं। ऊड़ा उर भी हुंदा है, उर गुरबाणी दे शब्द विच उर हुंदा हिरदा, प्रभ के चरण हृदय उर धारै सिमर स्वामी सतगुर अपना कार्य सफल मारै। ये उर शब्द जड़ा हैगा ऊड़ तो ऊंदर भी हुंदा, चूहे नूं ऊंदर कहा जांदा, असीं बच्चियां नूं नाल नाल वह भी दस रहे। अच्छा, वह भी दस रहे हो। ये पुरातन अक्षरकारी है जी, पुरातन अक्षरकारी जिवें आपां गुरमुखी च सरूप लिखे होंदे ने या जिन्हों कैलीग्राफी भी कह दें, ये उवें दे सरूप ने जी। ये सारे मतलब कि पंजाबी नूं बच्चे फट्टियां लिखणियां सिखा रहे हैं जी, फट्टी ते किवें लिखी दा पुराने हिसाब नाल, तुसीं देख सकदे हो कलमां पईआं ने जी, उस हिसाब नाल असीं उहनां नूं सिखाने आ जी। गूगल फॉर्म से पेपर है नाल दी नाल उहदा रिजल्ट डिस्प्ले हो रहा है जी इत्थे, ते उस तो बाद इहदे तो जिहड़ा क्वेश्चन आंसर तो पेपर तो बाद बच्चा निकलदा है छण के, उहदा जिहदे 70% नंबर आ जांदे ने उहदा लक्की ड्रॉ दे विच पा दित्ता जांदा है, ते हाँ जी नाम ते उह दो साइकल जिहड़े हैगे ने, हर रोज़ असीं दो लक्की ड्रॉ कढ़दे आ, जिहदा भी उह आ जांदा लक्की ड्रॉ तां उहनूं असीं उह साइकल दे दिंदे आ। हाँ जी, सत श्री अकाल जी सारयां, वाहेगुरू जी का खालसा श्री वाहेगुरू जी की फतेह। इस वक्त मैं फतेहगढ़ साहिब दे विच खड़ा है, शहीदी दिहाड़े चल रहे ने, वक्रे वक्रे तरीकों के नाल आपां संगत नूं सेवा निभाउंदे देखदे हाँ। जदों फतेहगढ़ साहिब पहुँचीदा है तो इस वक्त तुसीं मेरे नाल एक बोर्ड लग्या देख रहे हो, एक फ्लैक्स लगी हुई है, इहदे उत्ते लिखा हुआ गुरु ज्ञान लंगर, ज्ञान दा लंगर है जी, जिथे किते ना किते आपां भुलते जा रहे हैं, पंजाबी नूं पंजाबी माँ बोली नूं भुलते जा रहे हैं, अपने सिखी दे जो इतिहास नूं। और साढ़े नाल होणगे जसकर कंवर सिंह जी, आपां उन्हां दा स्वागत करदे हाँ। सब तो पहला फतेह दी सांझ पाने, वाहेगुरू जी का खालसा श्री वाहेगुरू जी की फतेह। वाहेगुरू जी का खालसा वाहेगुरू जी की फतेह जी। सारे किते आपां देख रहे हैं लंगर वक्रे वक्रे तरीकों दे नाल वरताया जांदा है, संगत वक्रे वक्रे तरीके दे नाल सेवा करदी है, किते प्रशादियां दा लंगर हुंदा है, किते चाह दा लंगर हुंदा है, ते असी उरे देखिया गुरु ज्ञान लंगर, ज्ञान दा लंगर दे रहे हैं। हाँ जी बिल्कुल जी, एक्चुअली असी यह 10 तो 11 साल पहले यह असी इत्थे सारा देखिया सीगा, ते 11 साल पहले असी इत्थे एक छोटे जे बेंच तो शुरू किया, असी इत्थे देखते सीगे भी जिहड़े ज़्यादातर प्रशादा खा के लोग जा रहे ने, प्रशादा छकते ने मत्था टेकया चले गए, पर इतिहास तो बहुत घट बंदे जाणू सीगे। असी शुरुआत की भी चलो जी अपनी पनीरी है, छोटे बच्चे ने जोड़ा अपना यूथ है उन्हों इतिहास बारे इतिहास न जाणू करवाया जाए, तो फिर असी इतने यह गुरु ज्ञान लंगर शुरू किया जी। जिमें उ देखने की है किस किस तरीके ज्ञान देने की कोशिश की जा रही है, आप थोड़ा थोड़ा एक्सप्लेन जरूर कर दो। देखो अज जित दे निशान है जी, ये गेम बनाई हुई है जिवें अच्छा। बच्चे डोट्स है, इहदा मीनिंग ये हैगा इस गेम का मैटर है भी देखो अजकल जिहड़े बच्चे ने वो खेडां वाल ज़्यादा अट्रैक्ट है, क्यों ना आपां खेडां दे विच ही ज्ञान नूं ऐड कर दिता जावे, तो उस बेस से आ बच्चे डॉट मारते हैं, जिन्ना नंबर पर जाके लगता वो कार्ड चकते हैं, जिहड़ा भी क्वेश्चन या इतिहास का पक्ष हुंदा उन्हूं पुछया जांदा, जे तो उन्हूं बारे नॉलेज है तो ठीक है, नहीं उन्हूं उहदे बारे जानकारी दित्ती जांदी है। इतिहास का जिहड़ा भी सवाल हुंदा है हाँ जी, जे उहदी नॉलेज हुंदी है फिर, जे नॉलेज हुंदी है जे उह जवाब दे दिंदा फिर इनाम वजों भी कुछ। हाँ जी, फिर उन्हूं उस तो नैक्सट लैवल दे उत्ते आपां भेज दिंदे आ, जिवें आ देखो अपने पंजाब का नक्शा है, इहदे विच पंजाब बारे जानकारी दित्ती जा रही है, इहदे विच पंजाब दे विच किहड़े किहड़े ज़िलों के शहरों के गुरु घर ने,
ਤੇ ਕਿਹੜੇ ਕਿਹੜੇ ਯੋਧੇ ਜਾਂ ਮੁੱਖ ਸ਼ਖਸੀਅਤਾਂ ਨੇ ਜਿਹੜੇ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਂ ਕਸਬਿਆਂ ਦੇ ਵਿੱਚ ਆਉਂਦੀਆਂ ਨੇ ਇਹਦੇ ਬਾਰੇ ਵੀ ਅਸੀਂ ਫਿਰ ਇੱਥੇ ਦੱਸਦੇ ਹਾਂ ਉਹਦੇ ਦੱਸਦੇ ਹਾਂ ਹਾਂਜੀ ਤੇ ਫਿਰ ਜੇ ਇਸ ਤੋਂ ਅੱਗੇ ਜਦੋਂ ਨੈਕਸਟ ਹੈਗਾ ਜੀ ਇਹ ਜਿਵੇਂ ਆਪਾਂ ਦੇਖਿਆ ਤੁਸੀਂ ਕਈ ਵਾਰੀ ਦੇਖਿਆ ਹੋਣਾ ਮੈਗਨੇਟਿਕ ਗੇਮਸ ਹੁੰਦੀਆਂ ਨੇ ਇਹਦੇ ਵਿੱਚ ਅਸੀਂ ਇੱਕ ਚਿੱਤਰਣ ਕੀਤਾ ਹੋਇਆ ਬਿਲਕੁਲ ਦੇਖੋ ਉਹਦੇ ਵਿੱਚ ਇਹ ਦਿਖਾਇਆ ਗਿਆ ਵੀ ਆਪਣੇ ਗੁਰੂ ਘਰਾਂ ਦੇ ਸਾਜ਼ ਕਿਹੜੇ ਨੇ ਸਾਜ਼ ਕਿਹੜੇ ਸਾਜ਼ ਇਹਦੇ 'ਚ ਬਹੁਤ ਸਾਰੇ ਸਾਜ਼ ਨੇ ਜਿਵੇਂ ਹਾਰਮੋਨੀਅਮ ਤਬਲਾ ਹੋਰ ਕਈ ਸਾਜ਼ ਨੇ ਉਹ ਮਿਕਸ ਕੀਤੇ ਹੋਏ ਨੇ ਤੇ ਉਹਦੇ ਵਿੱਚੋਂ ਜਿਹੜੇ ਗੁਰੂ ਘਰਾਂ ਦੇ ਵਿੱਚ ਵਰਤਣ ਵਾਲੇ ਸਾਜ਼ ਕਿਹੜੇ ਨੇ ਤੇ ਜਦੋਂ ਮਹਾਰਾਜ ਦਾ ਸਰੂਪ ਲਿਜਾਇਆ ਜਾਂਦਾ ਉਹ ਕਿਹੜੇ ਸੀਕੁਐਂਸ ਦੇ ਵਿੱਚ ਕਿਵੇਂ ਕਤਾਰ ਹੁੰਦੇ ਆ ਵੀ ਪਾਣੀ ਵਾਲਾ ਅੱਗੇ ਘੜਿਆਲ ਵਾਲਾ ਫਿਰ ਉਹ ਸਾਰਾ ਤੇ ਦੇਗ ਬਣਾਉਣ ਦੀ ਵਿਧੀ ਦੇਗ ਬਣਾਉਣ ਦੇ ਵਿੱਚ ਅਸੀਂ ਇੱਦਾਂ ਵੀ ਦਿਖਾਇਆ ਹੋਇਆ ਜਿਵੇਂ ਕਾਜੂ ਬਦਾਮ ਵੀ ਰੱਖੇ ਹੋਏ ਨੇ ਪਰ ਜਦੋਂ ਕਿ ਦੇਗ ਵਿੱਚ ਸਿਰਫ ਇੱਕ ਆਟਾ ਘਿਓ ਅਤੇ ਆਪਣਾ ਮਿੱਠਾ ਜਿਹੜਾ ਹੁੰਦਾ ਉਹੀ ਪਾਇਆ ਜਾਂਦਾ ਉਹਦੇ ਬਾਰੇ ਅਸੀਂ ਬੱਚਿਆਂ ਨੂੰ ਪੁੱਛਦੇ ਹਾਂ ਬਿਲਕੁਲ ਆਪਾਂ ਅੱਗੇ ਵੀ ਜਦੋਂ ਚੱਲਦੇ ਹਾਂ ਤੇ ਉਰੇ ਇੱਕ ਲੱਗਿਆ ਹੋਇਆ ਜਿਹੜੀ ਚੀਜ਼ ਘੁੰਮ ਰਹੀ ਹੈ ਇਹ ਇਹਦੇ ਵਿੱਚ ਕੀ ਲਿਖਿਆ ਹੋਇਆ ਸਰ ਇਹ ਕੀ ਇਹਦੇ ਵਿੱਚ ਮਿਸਲਾਂ ਬਾਰੇ ਜਾਣਕਾਰੀ ਹੈ ਜਿਹੜੀਆਂ ਆਪਣੀਆਂ ਮਿਸਲਾਂ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਜੀ ਜਿਹੜੀਆਂ ਆਪਣੀਆਂ 12 ਮਿਸਲਾਂ ਹੋਈਆਂ ਜੀ ਉਹ ਜਿਵੇਂ ਮੰਨ ਲਓ ਬੱਚਾ ਘੁਮਾਉਂਦਾ ਜਿੱਥੇ ਆ ਕੇ ਉਹ ਡਰੂਪ ਰੁਕਦਾ ਤਾਂ ਉਹਦੇ ਬਾਰੇ ਅਸੀਂ ਪੁੱਛਦੇ ਹਾਂ ਵੀ ਇਹ ਮਿਸਲ ਕਿਹੜੀ ਸੀ ਕੀ ਇਹਦਾ ਸਿਸਟਮ ਹੈ ਉਹਦੇ ਬਾਰੇ ਅਸੀਂ ਸਾਰੀ ਜਾਣਕਾਰੀ ਉਹਦੇ ਬਾਰੇ ਜਾਣਕਾਰੀ ਔਰ ਸ਼ਸਤਰ ਵੀ ਲੱਗੇ ਹੋਏ ਨੇ ਹਾਂਜੀ ਦੇਖੋ ਸ਼ਸਤਰਾਂ ਬਾਰੇ ਕਿਉਂਕਿ ਸਿੱਖ ਕੌਮ 'ਚ ਸ਼ਸਤਰਾਂ ਦੀ ਬਹੁਤ ਮਹਾਨਤਾ ਹੈ ਬਹੁਤ ਮਹੱਤਤਾ ਹੈ ਤਾਂ ਇਸ ਸ਼ਸਤਰਾਂ ਬਾਰੇ ਵੀ ਅਸੀਂ ਬੱਚਿਆਂ ਨੂੰ ਨਾਲ ਦੀ ਨਾਲ ਜਾਣਕਾਰੀ ਦੇ ਰਹੇ ਹਾਂ ਜੀ ਠੀਕ ਹੈ ਜਿਵੇਂ ਅਲੱਗ ਅਲੱਗ ਤਰ੍ਹਾਂ ਦੇ ਸ਼ਸਤਰ ਲੱਗੇ ਹੋਏ ਨੇ ਫਿਰ ਬੱਚੇ ਪੂਰੀ ਦਿਲਚਸਪੀ ਨਾਲ ਲੈਂਦੇ ਨੇ ਬਿਲਕੁਲ ਬਿਲਕੁਲ ਬਹੁਤ ਦਿਲਚਸਪੀ ਨਾਲ ਤੁਸੀਂ ਦੇਖ ਸਕਦੇ ਹੋ ਸਾਰੇ ਉਸ ਚੀਜ਼ ਨੂੰ ਇੱਥੇ ਆ ਕੇ ਗਿਫਟ ਕਾਊਂਟਰ ਹੈ ਜੀ ਇਹਦੇ ਵਿੱਚ ਹਰ ਇੱਕ ਬੱਚੇ ਨੂੰ ਕੁਛ ਨਾ ਕੁਛ ਇਨਾਮ ਭਾਵੇਂ ਉਹਦੇ ਹੌਸਲਾ ਅਫਜ਼ਾਈ ਲਈ ਜਿਹੜਾ ਤਾਂ ਬਹੁਤ ਵਧੀਆ ਕਰਦਾ ਉਹਨੂੰ ਉਹਦੇ ਹਿਸਾਬ ਨਾਲ ਇਨਾਮ ਦੇ ਦਿੱਤਾ ਜਾਂਦਾ ਜਿਵੇਂ ਜਿਵੇਂ ਉਹਦੀ ਪਰਫਾਰਮੈਂਸ ਹੁੰਦੀ ਆ ਉਹਦੇ ਹਿਸਾਬ ਨਾਲ ਇਨਾਮ ਦਿੱਤੇ ਜਾਂਦੇ ਇਹ ਇਹ ਹੈੱਡਫੋਨ ਲਗਾ ਕੇ ਕੀ ਸਮਝਾਇਆ ਜਾ ਰਿਹਾ ਹੈੱਡਫੋਨਸ ਦੇ ਵਿੱਚ ਇੱਦਾਂ ਜੀ ਇਹਦੇ 'ਚ ਉਹ ਸਿੱਖ ਯੋਧੇ ਨੇ ਜਿਨ੍ਹਾਂ ਬਾਰੇ ਪ੍ਰੋਪਰ ਜਾਣਕਾਰੀ ਨਹੀਂ ਦਿੱਤੀ ਜਾਂਦੀ ਉਹ ਉਹਨਾਂ ਦੀਆਂ ਸਾਖੀਆਂ ਨੇ ਸਾਖੀਆਂ ਦੇ ਵਿੱਚੋਂ ਕੁਐਸਚਨਸ ਨੇ ਤੁਸੀਂ ਇਹ ਮੰਨ ਕੇ ਚੱਲੋ ਵੀ ਬੱਚੇ ਦੀ ਸੁਣਨ ਦੀ ਸ਼ਮਤਾ ਕਿੰਨੀ ਹੈ ਵੀ ਉਹਨੇ ਸਾਖੀਆਂ 'ਚੋਂ ਕਿੰਨਾ ਕੁ ਸਿੱਖਿਆ ਜੀ ਅੱਛਾ ਸਾਖੀਆਂ ਸੁਣੀਆਂ ਜਾਂਦੀਆਂ ਸਾਖੀਆਂ ਨੇ ਮਤਲਬ ਕਿ ਉਹਦੇ 'ਚੋਂ ਫਿਰ ਕੁਐਸਚਨ ਆਨਸਰ ਪੁੱਛੇ ਜਾਂਦੇ ਅੱਛਾ ਫਿਰ ਬਾਅਦ ਵਿੱਚ ਕੁਐਸਚਨ ਆਨਸਰ ਬਿਲਕੁਲ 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 ਜੀ ਬਿਲਕੁਲ ਬਹੁਤ ਵਧੀਆ ਵਧੀਆ ਤਰੀਕੇ ਇਹ ਤੁਸੀਂ ਕਿੰਨੇ ਸਾਲਾਂ ਤੋਂ ਕਰ ਰਹੇ ਹੋ ਭਾਜੀ ਅਸੀਂ 10 ਤੋਂ 11 ਸਾਲ ਹੋ ਚੁੱਕੇ ਆ ਜਿਹੜੇ ਅਸੀਂ ਇੱਧਰ ਇੱਕ ਛੋਟਾ ਜਿਹਾ ਇੱਕ ਹੋਰ ਪਾਰਟ ਰਹਿ ਗਿਆ ਤੁਸੀਂ ਦੇਖਿਆ ਹੋਣਾ ਇਹ ਆਨਲਾਈਨ ਪੇਪਰ ਚੱਲ ਰਿਹਾ ਜਿਹੜਾ ਬੰਦਾ ਸਾਰੇ ਪਾਰਟ ਕਲੀਅਰ ਕਰ ਜਾਂਦਾ ਉਹ ਇਸ ਤੇ ਇੱਥੇ ਪੇਪਰ ਆ ਜਾਂਦਾ ਗੂਗਲ ਫਾਰਮ ਤੇ ਪੇਪਰ ਹੈ ਨਾਲ ਦੀ ਨਾਲ ਉਹਦਾ ਰਿਜ਼ਲਟ ਡਿਸਪਲੇ ਹੋ ਰਿਹਾ ਜੀ ਇੱਥੇ ਤੇ ਉਸ ਤੋਂ ਬਾਅਦ ਇਹਦੇ ਤੋਂ ਜਿਹੜਾ ਕੁਐਸਚਨ ਆਨਸਰ ਤੋਂ ਪੇਪਰ ਤੋਂ ਬਾਅਦ ਬੱਚਾ ਨਿਕਲਦਾ ਹੈ ਛਣ ਕੇ ਉਹਦਾ ਜਿਹਦੇ 70% ਨੰਬਰ ਆ ਜਾਂਦੇ ਨੇ ਉਹਦਾ ਲੱਕੀ ਡਰਾਅ ਦੇ ਵਿੱਚ ਪਾ ਦਿੱਤਾ ਜਾਂਦਾ ਤੇ ਹਾਂਜੀ ਨਾਮ ਤੇ ਉਹ ਦੋ ਸਾਈਕਲ ਜਿਹੜੇ ਹੈਗੇ ਨੇ ਹਰ ਰੋਜ਼ ਅਸੀਂ ਦੋ ਲੱਕੀ ਡਰਾਅ ਕੱਢਦੇ ਹਾਂ ਜਿਹਦਾ ਵੀ ਉਹ ਆ ਜਾਂਦਾ ਲੱਕੀ ਡਰਾਅ ਤਾਂ ਉਹਨੂੰ ਅਸੀਂ ਉਹ ਸਾਈਕਲ ਦੇ ਦਿੰਦੇ ਹਾਂ ਅੱਛਾ ਸਾਈਕਲ ਦਿੱਤਾ ਜਾਂਦਾ ਹੈ ਅੰਤ ਦੇ ਵਿੱਚ ਜੇ ਪ੍ਰੋਪਰ ਬਿਲਕੁਲ ਬਿਲਕੁਲ ਹਰੇਕ ਤਰੀਕੇ ਦਾ 70% ਤੋਂ 70% ਤੋਂ ਜਿਹਦਾ ਵੀ ਆਉਂਦੇ ਆ 70% ਤੋਂ ਉੱਤੇ ਬਿਲਕੁਲ ਹੁਣ ਇਧਰਲਾ ਸੈਕਸ਼ਨ ਹੋਰ ਆ ਜਿਵੇਂ ਪੁਰਾਤਨ ਅੱਖਰਕਾਰੀ ਹੈ ਜੀ ਪੁਰਾਤਨ ਅੱਖਰਕਾਰੀ ਜਿਵੇਂ ਆਪਾਂ ਗੁਰਮੁਖੀ 'ਚ ਸਰੂਪ ਲਿਖੇ ਹੁੰਦੇ ਨੇ ਜਾਂ ਜਿਹਨੂੰ ਕੈਲੀਗ੍ਰਾਫੀ ਵੀ ਕਹਿ ਦਿੰਦੇ ਆ ਇਹ ਉਵੇਂ ਦੇ ਸਰੂਪ ਨੇ ਜੀ ਉਹ ਸਾਰੇ ਮਤਲਬ ਕਿ ਪੰਜਾਬੀ ਨੂੰ ਬੱਚੇ ਫੱਟੀਆਂ ਲਿਖਣੀਆਂ ਸਿਖਾ ਰਹੇ ਆ ਜੀ ਫੱਟੀ ਤੇ ਕਿਵੇਂ ਲਿਖੀਦਾ ਪੁਰਾਣੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਕਲਮਾਂ ਪਈਆਂ ਨੇ ਜੀ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਸਿਖਾਉਂਦੇ ਆ ਜੀ ਬਿਲਕੁਲ ਅੱਜ ਦੇ ਸਮੇਂ ਦੇ ਕਿਤੇ ਨਾ ਕਿਤੇ ਬੜੇ ਸਕੂਲਾਂ ਦੇ ਵਿੱਚ ਤਾਂ ਪੰਜਾਬੀ ਬੈਨ ਹੀ ਕਰ ਦਿੱਤੀ ਕਿ ਬੋਲਣ ਤੇ ਵੀ ਪਾਬੰਦੀ ਹੈ ਬਹੁਤ ਉਸੇ ਚੀਜ਼ ਨੂੰ ਅਸੀਂ ਦੇਖਦੇ ਹੋਏ ਹੁਣ ਬੱਚੇ ਬਹੁਤ ਜ਼ਿਆਦਾ ਪੰਜਾਬੀ ਹਿੰਦੀ ਮਿਕਸ ਕਰ ਰਹੇ ਨੇ ਜੀ ਬਹੁਤ ਜ਼ਿਆਦਾ ਉਹੀ ਸ਼ਬਦ ਪਾਣੀ ਜਿਵੇਂ ਹੈਗਾ ਉਹਨੂੰ ਪਾਣੀ ਬੋਲਦੇ ਨੇ ਨੰਨੇ ਉਹਦੇ ਅਸੀਂ ਫਿਰ ਇਸ ਤਰੀਕੇ ਨਾਲ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਵੀ ਨਾਲੇ ਲਿਖਣ ਦਾ ਕਈਆਂ ਨੂੰ ਊੜਾ ਤੱਕ ਨਹੀਂ ਲਿਖਣਾ ਆਉਂਦਾ ਜੀ ਕਈ ਆਉਂਦੇ ਨੇ ਉਹਨੇ ਬਹੁਤ ਬਹੁਤ ਬੱਚੇ ਨੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਪੁੱਛੀਦਾ ਵੀ ਊੜਾ ਤਾਂ ਉਹਨਾਂ ਨੂੰ ਪ੍ਰੋਪਰ ਆਉਂਦਾ ਨਹੀਂ ਗਾ ਜੀ ਜਿਹੜੇ ਮਤਲਬ ਕਿ ਕਹਿ ਲਓ ਵੀ ਵੱਡੇ ਸਕੂਲਾਂ 'ਚ ਪੜ੍ਹ ਰਹੇ ਨੇ ਬੱਚੇ ਉਹਨਾਂ ਨੂੰ ਪ੍ਰੋਪਰ ਪੰਜਾਬੀ ਵੀ ਨਹੀਂ ਆਉਂਦੀ ਹੁਣ ਪ੍ਰੋਪਰ ਪੰਜਾਬੀ ਹਾਂਜੀ ਹਾਂਜੀ ਕਿਤੇ ਨਾ ਕਿਤੇ ਇਫੈਕਟ ਪੈਂਦਾ ਹੈ ਬਹੁਤ ਬਹੁਤ ਵੱਡਾ ਇਫੈਕਟ ਹੈ ਜੀ ਜਿਹੜਾ ਆ ਬਿਲਕੁਲ ਮੈਂ ਦੇਖ ਵੀ ਪਾ ਰਿਹਾ ਕਿ ਉੱਥੇ ਦੱਸਿਆ ਵੀ ਆ ਊੜਾ ਆੜਾ ਈੜੀ ਸਸਾ ਹਾ ਹਾ ਇਹ ਸਾਰੇ ਲਿਖੇ ਹੋਏ ਨੇ ਇਹ ਭਾਜੀ ਅਸੀਂ ਇਹ ਸਮਝਾਇਆ ਦੇਖੋ ਜਿਵੇਂ ਨਾ ਊੜਾ ਆਪਾਂ ਊਂਠ ਪੜ੍ਹ ਰਹੇ ਹਾਂ ਜੀ ਹਰ ਵਾਰੀ ਹਾਂ ਠੀਕ ਹੈ ਨਾ ਜੀ ਊੜਾ ਊਂਠ ਪੜ੍ਹ ਰਹੇ ਹਾਂ ਹਾਂ ਊੜਾ ਉਰ ਵੀ ਹੁੰਦਾ ਉਰ ਗੁਰਬਾਣੀ ਦੇ ਸ਼ਬਦ ਵਿੱਚ ਉਰ ਹੁੰਦਾ ਹਿਰਦਾ ਹਾਂ ਪ੍ਰਭ ਕੇ ਚਰਨ ਹਿਰਦੈ ਉਰ ਧਾਰੈ
सिमर स्वामी सतगुर अपना कार्य सफल मारे। ये उर शब्द जड़ा हैगा उर तो उंदर भी हुंदा, चूहे नू उंदर किया जांदा, असी बच्चियां नू नाल नाल वो भी दस रहे। अच्छा, वो भी दस रहे हो, जिवें आप जिवें ज्यादातर तां किवें हुंदा है कि ऊड़ा ऊंठे पड़िया हुंदा है। हुण ऐड़ा ऐड़ा अस भी हुंदा, अस घोड़ा भी हुंदा जी, अस घोड़ा भी हुंदा, अस किरपान खंडो खड़क, अस घोड़ा भी हुंदा जी। बहुत वधिया तरीके नाल समझाया जा रहा है, मैं मैनू बड़ी खुशी हो रही है। किते ना किते पंजाबी दे हिंदी दे जिहड़ी तुसीं इक गल कही है ना कि पंजाबी हिंदी मींस खेड रहा सी, खेड रहा सी। हाँ जी, ए पानी पीना, पानी, हाँ पानी पीना, पानी पीना, बिल्कुल। आपां अगे भी चलदे आ, अगे जिहड़ी है बेंच दे उत्ते की समझाया जा रहा है। ए बच्चे ना जिहड़ी आपां पंजाबी दे विच अखर जिवें कह लो गिणती कह लो, पंजाबी दी गिणती पंजाबी दे बच्चियां नूं दिखाया जांदा वी गिणती पंजाबी च किवें लिखी दी है, एक दो ना शब्दां दा गिणती दे शब्द। अच्छा, हुण तां वैसे पंजाबी दे विच इक बहुत बड़ी दिक्कत आ जांदी है कि पहला अगला मोबाइल नंबर पुछो 98500149 इदां इदां। हां जी, इदां हो जांदा, बिल्कुल बिल्कुल जी बिल्कुल। कितने कितने जरूरत है कि पंजाबी दे जिहड़े बोल ने बड़े लुप्त होंदे जा रहे हैं, बड़ी जरूरत है अज दे समें दे विच। स्कूलां दे विच बैन हुंदा जा रहा है, जे तुसीं पंजाबी बोलदे हो ਤੁਹਾਨੂੰ 500,000 ਦਾ ਫਾਈਨ ਲੱਗਿਆ ਜਾਂਦਾ, ਕਿਤੇ ਕਦੇ ਕਦੇ ਤਾਂ ਕਦੇ ਪੇਰੈਂਟਸ ਨੂੰ ਵੀ ਬੁਲਾ ਲਿਆ ਜਾਂਦਾ ਕਿ ਤੁਸੀਂ ਆਪਣੇ ਬੱਚੇ ਕਨੀ ਧਿਆਨ ਨਹੀਂ ਦੇ ਰਹੇ। ਬਿਲਕੁਲ ਬਿਲਕੁਲ ਜੀ, ਪੰਜਾਬ 'ਚ ਰਹਿ ਕੇ ਪੰਜਾਬੀ ਨਹੀਂ ਬੋਲਾਂਗੇ ਤਾਂ ਕਿੱਥੇ ਬੋਲਾਂ। ਬਿਲਕੁਲ ਜੀ, ਅਤੇ ਅੱਗੇ ਅੱਗੇ ਕਿਹੜਾ ਸਟਾਲ ਹੈ? ਅੱਗੇ ਭਾਅ ਜੀ ਸਟਾਲ ਹੈਗਾ, ਇਹ ਛੋਟੇ ਬੱਚੇ ਜਿਹੜੇ ਬਹੁਤ ਛੋਟੇ ਨੇ ਉਹ ਮਿਲਾਨ ਕਰੋ ਵੀ ਹਾਰਮੋਨੀਅਮ ਦੀ ਫੋਟੋ ਲੱਗੀ ਹੋਈ ਹੈ ਤਾਂ ਹਾਰਮੋਨੀਅਮ ਦੀ ਫੋਟੋ ਚੱਕ ਕੇ ਉਹਦੇ 'ਚ ਡਰੋਪ ਕਰਨੀ ਹੈ ਵੀ ਤਾਂ ਕਿ ਬੱਚਾ ਵਿਜ਼ੂਅਲਾਈਜ਼ ਦੇਖ ਸਕੇ ਵੀ ਕਿੱਥੇ ਕਿੱਥੇ ਆਪਾਂ ਡਰੋਪ ਕਰ ਸਕਦੇ ਹਾਂ ਜੀ। ਹੈ ਨਾ, ਬੱਚੇ ਨੂੰ ਪਤਾ ਲੱਗਦਾ ਜਿਵੇਂ ਹੁਣ ਇੱਕ ਓਮਕਾਰ ਹੈ ਉੱਥੇ ਵੀ ਇੱਕ ਓਮਕਾਰ ਹੈ ਤਾਂ ਉੱਥੇ ਡਰੋਪ ਕਰੋ, ਉੱਥੇ ਪਤਾ ਲੱਗਣਾ ਚਾਹੀਦਾ। ਹਾਂਜੀ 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 ਬਿਲਕੁਲ। ਮੈਂ ਜਿਹੜੇ ਸ਼ਾਰਟਸ ਨੇ ਉਹ ਤਾਂ ਟੀ ਵੀ ਸਕਰੀਨ ਦੇ ਉੱਤੇ ਚੱਲ ਰਹੇ ਨੇ, ਤੁਸੀਂ ਦੇਖ ਵੀ ਪਾ ਰਹੇ ਹੋ ਦਰਸ਼ਕੋ ਕਿ ਜਿਵੇਂ ਜਿਵੇਂ ਜਿਹੜੀ ਜਿਹੜੀ ਫੋਟੋ ਲੱਗੀ ਹੋਈ ਆ ਉਸ ਹਿਸਾਬ ਦੇ ਨੀਚੇ ਜਿਹੜੀਆਂ ਨੇ ਤਸਵੀਰਾਂ ਪਈਆਂ ਨੇ ਉਹ ਡਰੋਪ ਕਰਦੇ ਨੇ, ਉਸ ਬਾਕਸ ਦੇ ਵਿੱਚ ਪਾਈਆਂ ਜਾਂਦੀਆਂ ਨੇ ਜਿਵੇਂ ਤੁਸੀਂ ਦੇਖ ਵੀ ਪਾ ਰਹੇ ਹੋ। ਅਤੇ ਅੱਗੇ ਅੱਗੇ ਕੀ ਸਮਝਾਇਆ ਜਾ ਰਿਹਾ ਸਰ? ਅੱਗੇ ਇਹ ਜਿਵੇਂ ਕਹਿ ਲਓ ਵੀ ਆਪਣੇ ਗੁਰਮੁਖੀ ਅੱਖਰ ਨੇ ਬੱਚਿਆਂ ਨੂੰ, ਬੱਚਿਆਂ ਨੂੰ ਇੱਕ ਵਰਡ ਬੋਲ ਦਿੱਤਾ ਜਾਂਦਾ ਵੀ ਤੁਸੀਂ ਇਹਨਾਂ ਨੂੰ ਜੋੜ ਕੇ ਲਿਖੋ, ਜੋੜ ਕੇ ਲਿਖੋ ਇੱਕ ਸ਼ਬਦ ਸ਼ਬਦ ਬਣਾਓ ਤਾਂ ਉਹ ਬੱਚੇ ਬਣਾਉਂਦੇ ਨੇ, ਭਾਵੇਂ ਉਹਨਾਂ ਨੂੰ ਆਪਣਾ ਨਾਮ ਵੀ ਤਾਂ ਕਿ ਅਸੀਂ ਪੰਜਾਬੀ 'ਚ ਉਹਨਾਂ ਨੂੰ ਨਾਮ ਵੀ ਦੱਸ ਸਕੀਏ ਵੀ ਇਹਨਾਂ ਸ਼ਬਦਾਂ ਨਾਲ ਤੁਹਾਡਾ ਨਾਮ ਬਣਿਆ ਜੀ ਪੰਜਾਬੀ ਦੇ। ਅਰੇ ਵਾਹ, ਬਿਲਕੁਲ। ਤੇ ਅੰਤ ਦੇ ਵਿੱਚ ਫਿਰ ਇੱਕ ਇਹ ਸਭ ਬੇਸਿਕਲੀ ਇਹ ਸਭ ਤੋਂ ਪਹਿਲਾ ਕਾਊਂਟਰ ਹੈ, ਆਪਾਂ ਇੱਧਰੋਂ ਘੁੰਮਗੇ ਰਜਿਸਟ੍ਰੇਸ਼ਨ ਕਾਊਂਟਰ ਹੈ, ਇਹ ਛੋਟੇ ਜਿਹੜੇ 5th ਕਲਾਸ ਤੱਕ ਦੇ ਬੱਚਿਆਂ ਦੀ ਐਂਟਰੀ ਇੱਥੇ ਤੱਕ ਹੈ, ਇਹ 5th ਕਲਾਸ ਦੇ ਬੱਚੇ ਇੱਥੋਂ ਰਜਿਸਟਰ ਹੋ ਕੇ ਜਾਂਦੇ ਨੇ ਕਿਉਂਕਿ ਅਸੀਂ ਸਾਰਾ ਰਿਕਾਰਡ ਮੇਨਟੇਨ ਰੱਖਦੇ ਹਾਂ ਅਤੇ ਬਾਅਦ 'ਚ ਫੋਲੋ ਅਪ ਰੱਖਦੇ ਹਾਂ ਜੀ ਉਹਦਾ। ਅੱਛਾ ਜੀ, ਵੀ ਤਾਂ ਕਿ ਬੱਚੇ ਕਿਹੜੇ ਬੱਚੇ ਸਾਡੇ ਕੋਲ ਆਏ, ਕਿਹਨਾਂ ਨੇ ਕਿੰਨੇ ਕੀ ਸਿੱਖਿਆ, ਪਰਸੈਂਟ ਨੰਬਰ ਲਏ, ਕਿਹਨਾਂ ਨੂੰ, ਸਾਰੀ ਡਿਟੇਲ ਅਸੀਂ ਇਹਦੇ ਵਿੱਚ ਡਿਟੇਲ ਰੱਖੀ ਹੈ। ਹਾਂਜੀ ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਇਸ ਵਕਤ ਮੈਂ ਫਤਿਹਗੜ੍ਹ ਸਾਹਿਬ, ਜੇ ਮੰਨ ਲਓ ਸਰ ਇਸ ਵਕਤ ਆਪਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਹਾਂ ਅਤੇ ਵੈਸੇ ਤੁਹਾਨੂੰ ਮਿਲਣਾ ਹੋਵੇ ਜਾਂ ਕਿਸੇ ਨੇ ਤੁਹਾਨੂੰ ਪਿੰਡ ਦੇ ਵਿੱਚ ਬੁਲਾਉਣਾ ਹੋਵੇ ਤਾਂ ਉਹਦੇ ਵਾਸਤੇ ਕੋਈ ਸੰਪਰਕ ਨੰਬਰ ਜ਼ਰੂਰ ਦੱਸ ਦਿਓ। ਹਾਂਜੀ ਬਿਲਕੁਲ, ਨੰਬਰ ਹੈਗਾ 98550-6279। ਦੁਬਾਰਾ ਇੱਕ ਵਾਰ ਸਰ, 98550-6279। ਦੂਜਾ ਨੰਬਰ ਹੈ 98142-12013 ਜੀ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਅਤੇ ਬਹੁਤ ਬਹੁਤ ਸ਼ੁਕਰੀਆ ਜਿਹੜਾ ਉਪਰਾਲਾ ਤੁਸੀਂ ਕਰ ਰਹੇ ਹੋ, ਕਿਤਨਾ ਕਿਤੇ ਅੱਜ ਦੇ ਸਮੇਂ ਦੇ ਵਿੱਚ ਹੈ ਲੋੜ ਹੈ। ਬਿਲਕੁਲ ਜੀ, ਇਹ ਤਾਂ ਸਾਰਿਆਂ ਨੂੰ ਹੰਬਲਾ ਮਾਰਨਾ ਪੈਣਾ ਜੀ, ਜਿੱਥੇ ਤੁਸੀਂ ਦੇਖੋ ਇੰਨੇ ਪ੍ਰਸ਼ਾਦਿਆਂ ਦੇ ਲੰਗਰ ਹੈ, ਜੇ ਇੰਨੇ ਸਾਰੇ ਕਨਸੈਪਟ ਲੱਗ ਕੇ ਗੁਰੂ ਗਿਆਨ ਲੰਗਰ ਲੱਗਣ ਤਾਂ ਆਪਾਂ ਬਹੁਤ ਕੁਛ ਆਪਣੇ ਸਿੱਖ ਕੌਮ ਨੂੰ ਕੀ ਪੂਰੀ ਮਾਨਵਤਾ ਲਈ ਦੇ ਸਕਦੇ। ਬਿਲਕੁਲ, ਮੈਂ ਇੱਕ ਇਧਰਲੀ ਸਾਈਡ ਮੈਂ ਇੱਕ ਹੋਰ ਚੀਜ਼ ਵੀ ਦੇਖ ਪਾ ਰਿਹਾ, ਵੀਰ ਜੀ ਸਮਝਾ ਵੀ ਰਹੇ ਸੀ, ਇਹ ਅੰਦਰ ਕੀ ਕਨਸੈਪਟ ਹੈ? ਇੱਕ ਮਿੰਟ ਦਾ ਜੀ, ਇਹ ਨੀਹਾਂ ਦੀ ਪੁਕਾਰ ਹੈ ਜੀ, 10 ਮਿੰਟ ਦਾ ਕਨਸੈਪਟ ਹੈ ਜੀ। ਇਹਦੇ ਵਿੱਚ ਨੀਹਾਂ ਬਿਆਨ ਕਰ ਰਹੀਆਂ ਨੇ ਆਪਣੇ ਉਹਦੇ ਵੀ ਗੁਰੂ ਸਾਹਿਬ ਜਿਹਦੇ ਜਦੋਂ ਸ਼ਹੀਦ ਹੋਏ, ਆਪਾਂ ਨੂੰ ਬਹੁਤ ਜ਼ਿਆਦਾ ਬੰਦਿਆਂ ਨੂੰ ਇਹੀ ਪਤਾ ਹੈਗਾ ਵੀ ਜਿਹੜਾ ਬੱਚਿਆਂ ਦੀ ਸ਼ਹੀਦੀ ਨੀਹਾਂ 'ਚ ਹੋਈ, ਪਰ 7 ਦਿਨ ਪਹਿਲੇ ਉਹਨਾਂ ਦੇ ਉੱਤੇ ਕੀ ਤਸ਼ੱਦਦ ਹੋਇਆ ਉਹਦੇ ਬਾਰੇ ਨੀਹਾਂ ਦੱਸਦੀਆਂ ਨੇ, ਉਹ ਤੁਸੀਂ ਦੇਖ ਸਕਦੇ ਹੋ ਹੈੱਡਫੋਨਸ ਦੇ ਮਾਧਿਅਮ ਰਾਹੀਂ। ਤਾਂ ਉਸ ਅਸੀਂ ਥੋੜ੍ਹਾ ਜਿਹਾ ਤਾਂ ਉਹਨੂੰ ਇਫੈਕਟਿਵਲੀ ਬਣਾਇਆ, ਇੱਕ ਰੂਮ ਦੇ ਵਿੱਚ ਕਨਸੈਪਟ ਨੂੰ ਬੰਦ ਕੀਤਾ ਕਿਉਂਕਿ ਜੇ ਆਪਾਂ ਓਪਨਲੀ ਕਰਦੇ ਹਾਂ ਬੰਦੇ ਇੱਧਰ ਉੱਧਰ ਉਹਨਾਂ ਦਾ ਧਿਆਨ ਡਾਇਵਰਟ ਹੋ ਜਾਂਦਾ, ਅਤੇ ਅਸੀਂ ਹੈੱਡਫੋਨਸ ਰਾਹੀਂ ਤਾਂ ਕਿ ਬੰਦਾ ਮਤਲਬ ਕਿ ਕਹਿ ਲਓ ਪ੍ਰੋਪਰ ਵੇ ਦੇ ਨਾਲ ਸਾਈਕੋਲੋਜੀਕਲੀ ਉਹਨਾਂ ਦਾ ਅਟੈਚਮੈਂਟ ਹੋ ਜਾਵੇ। ਹਾਂ ਬਿਲਕੁਲ ਬਿਲਕੁਲ, ਬਹੁਤ। ਸੈਕਿੰਡ ਪਾਰਟ ਉਹ ਦੇਖੋ ਤੁਸੀਂ
ਉਹ ਕਿਲਾ ਬਣਾਇਆ ਉਹਦੇ ਵਿੱਚ ਚਮਕੌਰ ਦੀ ਗੜੀ ਦਾ ਇਤਿਹਾਸ ਹੈ ਜੀ ਚਮਕੌਰ ਦੀ ਗੜੀ ਦੱਸ ਰਹੀ ਹੈ ਵੀ ਮੇਰੇ ਜਦੋਂ ਉਸ ਟਾਈਮ ਕੀ ਹੋਇਆ ਵਰਤਾਂਤ ਕਰ ਰਹੀ ਹੈ ਤੇ ਸਾਨੂੰ ਕੀ ਕਰਨਾ ਚਾਹੀਦਾ ਕੀ ਕਰਨਾ ਮੈਂ ਇਹ ਦੋਨਾਂ 'ਚ ਮੈਸੇਜ ਹੈ ਜੀ ਦੋਨਾਂ 'ਚ ਮੈਸੇਜ ਹੈ ਨੀਆਂ ਵੀ ਆਪਣਾ ਮੈਸੇਜ ਦੇ ਰਹੀਆਂ ਨੇ ਉਹਨੂੰ ਤੇ ਆਪਣਾ ਗੜੀ ਵੀ ਮੈਸੇਜ ਦੇ ਰਹੀ ਹੈ ਬਿਲਕੁਲ ਸਰ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਾਂ ਦਿੱਤਾ ਤੇ ਬਹੁਤ ਵਧੀਆ ਉਪਰਾਲਾ ਕਰ ਲਿਓ ਫਤਿਹ ਦੀ ਸਾਂਝ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ मैं भी दर्शकों तो यही उम्मीद रखूँगा कि देखो हरेक भाषा सीखनी जरूरी है नॉलेज होनी जरूरी है पर अपनी जी माँ बोली पंजाबी है उसनों कितना कित अपने दिल के जरूर रख्या करो पंजाबी बड़ी जरूरी है कितना कित लुप्त तो जरूर होंगी जा रही है तो इदा दिया छोटिया छोटिया कोशिशा बहुत व्डा हुलारा दे जाने ने उम्मीद यही रखेंगे तुम्हें वीडियो चंकी जरूर लगेगी इसमें वो तो शेयर जरूर करना अपने बच्चों के नाल जरूर शेयर करना तद तक लिए मैनू जानी हरविंदर खन्ना दो इजाजत दे दो रेमेडी।